वाहिगुरु जी का खालसा वाहिगुरु जी की फतेह। अनमोल विचार चैनल विच आप सब का स्वागत है। अपनी अज की वीडियो का विषय है कि जेकर तुसी भी अपने मन दियां सारियां इच्छावां पूरियां करनियां चाहुंदे हो, जो भी सुपने तुसी देखे आ उन्हां सुपनियां नूं पूरा करना चाहुंदे आ ना, तो फिर सवेरे उठदियां सार मूँह धोण तो पहलां पहलां ये पंज गल्लां अपने आप नूं कहणियां ने। तां देखणा ये पंज गल्लां करन दे नाल साडी जिंदगी दे विच बहुत चंगा बदलाव आवेगा। असीं जो चाहवांगे ना उही प्राप्त कर सकांगे। तां फिर उह कीहड़ियां पंज गल्लां ने उहनां बारे आपां अज दी वीडियो विच गल करांगे। इस करके वीडियो नूं पूरा अंत तक ध्यान दे नाल जरूर सुणियो जी। जेकर अज दी ये वीडियो तुहानूं चंगी लगी तां फिर इस नूं लाइक अते शेयर जरूर करियो। नाल नाल कमेंट बॉक्स दे विच जाके अपने विचार जां फिर वाहिगुरु जी जरूर लिख के आउणा। आओ अज दी वीडियो शुरू करते हैं। देखो जी, हर एक इंसान अपने वर्तमान नूं अपने आने वाले कल नूं बड़ा सोहना बनाउणा चाहुंदा है, बड़ा सुखाला बनाउणा चाहुंदा है। वह चाहुंदा है कि मेरी जिंदगी दे विच सारियां सुख सहूलतां होण, मेरे कोल भी वड्डा सारा घर होवे, गड्डी होवे, धन दौलत होवे। भाव कि हर एक मनुख दे बहुत वड्डे वड्डे सुपने आ, बहुत सारिया इच्छावां ने, पर हर एक मनुख उन्हां इच्छावां नूं उन्हां सुपनियां नूं पूरा नहीं कर पाउंदे। कुछ कु लोक हुंदे ने जो अपने मन दियां इच्छावां नूं अपने सुपनियां नूं पूरा करदे ने। तां कदे सोचिया भी जिहड़े अपने सुपने अपनियां इच्छावां नूं पूरा करदे ने उन्हां दे कोल अजिहा की आ, अते जिहड़े अपने सुपने अपनियां इच्छावां नूं पूरा नहीं कर पाउंदे, जो अपनी जिंदगी दे विच नाकामयाब निराश हो जांदे ने, उन्हां तों अजिही किहड़ी गलती हुंदी आ? पहलां आपां उस गलती बारे गल करनी आ, फिर उस गलती दे हल बारे गल करनी आ। तां सब तों वड्डी गलती आ मनुख दी हर वेले अपने अतीत बारे सोच सोच के दुखी परेशान हुंदे रहना, क्योंकि साढ़े अतीत दे विच जो साडा बीतिया होया कल आ, बीते हुए कल दे विच साढ़े नाल बहुत सारियां घटनावां बीतदियां ने, कुछ चंगियां हुंदियां ने, कुछ माड़ियां। पर साडी आदत आ कि असीं माड़ियां घटनावां नूं सोच सोच के दुखी परेशान हुंदे रहिंदे आ कि आ काम मेरे नाल क्यों हो गया, काश मैं आ काम इदा ना किया हुंदा तो मेरा आ नुकसान ना हुंदा, काश जे मैं समा रहिंदे संभल जांदा तो फिर मैनू आ धोखा ना मिलदा। भाव कि असी सोच सोच के दुखी हुंदे आ, पछताउंदे रहिंदे आ, पर पछताउण दे नाल दुखी होण दे नाल तां कुछ नहीं ना बनदा। अतीत दे विच जो भी चंगा माड़ा हो गया उहनू असी वापस नहीं लिया सकते। हाँ, इन्ना जरूर आ भी आपां अपने अतीत दियां गलतियां तों सबक लै सकदे आ, सिख सकदे आ, पर सोचदे रहना साडी अकलमंदी नहीं आ। सोच सोच के दुखी होना साडी अकलमंदी नहीं आ, उन्हां गलतियां तों सबक लैणा साडी अकलमंदी आ। भी उह गलतियां जो असी अतीत विच कर बैठे आ उह असी अपने वर्तमान दे विच जां आउण वाले भविख दे विच ना दोहराईए, तां असी इक समझदार सियाणे मनुख मन्ने जावांगे। इदां ही कहिंदे इक वार ना इक नौजवान हमेशा अपने अतीत बारे सोचदा रहिंदा सी। जो भी अतीत दे विच उहदे नाल माड़ियां घटनावां होईआं उहनां बारे सोच सोच के उहने दुखी हुंदे रहिणा, कदे रब नूं उलांभे देने कि रब्बा तू मेरे नाल इन्ना माड़ा क्यों कीता, जां फिर जिन्ना करके उहदा माड़ा होया सी जां जिन्ना मनुखां ने उहदे नाल कुछ माड़ा बोलिया सी ना, उहनां बारे सोच सोच के मन दे विच बदला लैण बारे सोचदे रहिणा भी जदों मैनूं मौका मिलिया मैं भी उहनां दे नाल ऐसा ही विहार करांगा। ते कहिंदे नतीजा की निकलिया, जो भी उहदा काम धंदा कारोबार सी उह दिनों दिन ठप्प पैंदा गया। भाव कि उहदे कारोबार काम धंदे दे विच दिनों दिन नुकसान हुंदा गया, उहनूं घाटा पैंदा गया, तां उहदी जिंदगी दीआं परेशानियां होर वध गईआं, चिंतावां होर वध गईआं। ते कहिंदे उहनूं किसे ने इक संत महापुरख जी बारे दस्सिआ वी जा उह संत महापुरख जी दे कोल जा, उह तैनूं तेरी जिंदगी दे दुख परेशानियां दे हल दसणगे। ते कहिंदे मनुख ने जाके अपने सारे दुख दर्द तकलीफां दसियां कि संत जी इस तरह मैनू मेरे काम धंधे दे विच बहुत ज्यादा घाटा पै गया है, मैं अपने काम नूं सही तरीके दे नाल कर ही नहीं पाउंदा, अपने वल्लों करन दी कोशिश करदा पर हथ अगे नूं पाउणा है पर जाना मैं पिछे नूं आ। भाव कि अपने वल्लों तां अपने काम कार दे विच वाधा करना चाहुंदा है पर हो मेरा नुकसान जांदा है। संत जी ने काफी देर उहदियां गल्लां सुणियां तां संत जी सारा कुछ समझ गए भी इहदे नाल इह सब कुछ क्यों हो रिहा है।
तो संत जी कहन लगे भी चल कोई नहीं पुत्र तेरिया परेशानियां दे हल मैं तेनू हुणे दस दिना हाँ तू मेरे नाल चल मैं वो सामने जो पहाड़ी दिस रही है ना उदे तक पहुंचना है मेरे को थोड़ा जा समान है ते तू मेरी मदद कर मेनू वो उच्ची पहाड़ी तक पहुंचा दे मेरा समान तू चुक ले ते कहिंदे जो भी संत जी ने उन्हूं गठड़ी फड़ाई वो मुंडे ने गठड़ी चुकी अते संत जी दे नाल तुरना शुरू कर दिता वो मुंडा बड़े आराम दे नाल चल रहा सी संत जी दीआं गल्लां नूं बड़े ध्यान दे नाल सुन रहा सी संत जी बड़ियां ज्ञान दीआं गल्लां दस रहे सन पर कहिंदे जदों ही उच्ची पहाड़ी नूं चढ़ना शुरू कीता तां रस्ते दे विच इक पत्थर आया संत जी ने कहा पुत्तर ये पत्थर चुक ला इनू भी गठड़ी दे विच रख ला ओ मुंडे ने कहा भी संत जी ये पत्थर दा आपां की करना संत जी कहिंदे ये पत्थर किसे काम आवेगा तू इनू गठड़ी दे विच रख ला कहिंदे उन्हें गठड़ी दे विच रख लिया थोड़ी जी गठड़ी भारी हो गई चुकण दे विच उहनूं मुश्किल होई पर इन्नी भी मुश्किल नहीं सी ओ फिर भी संत जी दे नाल नाल तुरिया जा रहा सी मन दे विच इह सोच रहा भी संत जी ने पत्थर दा की करना होवेगा कहिंदे अजे इह सोच ही रहा सी कि उन्नी देर तक एक पत्थर रस्ते दे विच होर मिल गया संत जी ने कहा भी पुत्र इह भी पत्थर तू चुक के अपनी गठड़ी दे विच बन लै कहिंदे जदों दूजा पत्थर गठड़ी दे विच बन्निया हुण गठड़ी भारी हो गई हुण ओह मुंडे नूं तुरन दे विच तकलीफ होण लगी तुरना उहदे लई आसान नहीं रहा ਉਹ ਪਰੇਸ਼ਾਨ ਹੋ ਰਿਹਾ ਸੀ ਉਹਨੂੰ ਸੰਤ ਜੀ ਦੀ ਕੋਈ ਵੀ ਗੱਲ ਚੰਗੀ ਨਹੀਂ ਸੀ ਲੱਗ ਰਹੀ ਮਨ ਹੀ ਮਨ ਦੇ ਵਿੱਚ ਸੋਚ ਰਿਹਾ ਵੀ ਇਹ ਗੱਠੜੀ ਨੂੰ ਇੱਥੇ ਹੀ ਨਾ ਸੁੱਟ ਦਵਾਂ ਇਹਨਾਂ ਪੱਥਰਾਂ ਨੂੰ ਇੱਥੇ ਹੀ ਨਾ ਸੁੱਟ ਦਵਾਂ ਐਂਦੇ ਜੇ ਸੋਚ ਹੀ ਰਿਹਾ ਸੀ ਕਿ ਤੀਸਰਾ ਪੱਥਰ ਵੀ ਰਸਤੇ ਦੇ ਵਿੱਚ ਆ ਗਿਆ ਸੰਤ ਜੀ ਨੇ ਕਿਹਾ ਵੀ ਪੁੱਤਰ ਆ ਤੀਸਰਾ ਪੱਥਰ ਵੀ ਚੁੱਕ ਤੇ ਗੱਠੜੀ ਦੇ ਵਿੱਚ ਬੰਨ ਲਾ ਕਹਿੰਦੇ ਉਹ ਮੁੰਡੇ ਨੇ ਫਿਰ ਕਿਹਾ ਵੀ ਸੰਤ ਜੀ ਇਹ ਪੱਥਰਾਂ ਦਾ ਤੁਸੀਂ ਕੀ ਕਰਨਾ ਹੈ ਜਿਹੜੀ ਪਹਾੜੀ ਤੇ ਤੁਸੀਂ ਜਾਣਾ ਹੈ ਨਾ ਇਹੋ ਜਿਹੇ ਪੱਥਰ ਤੁਹਾਨੂੰ ਹੋਰ ਉੱਥੇ ਬਥੇਰੇ ਮਿਲ ਜਾਣੇ ਆ ਪਰ ਸੰਤ ਜੀ ਨੇ ਕਿਹਾ ਨਹੀਂ ਪੁੱਤਰ ਇਹ ਕਿਸੇ ਕੰਮ ਆਉਣਗੇ ਤੂੰ ਚੁੱਕ ਲਾ ਗੱਠੜੀ ਦੇ ਵਿੱਚ ਬੰਨ ਲਾ ਕਹਿੰਦੇ ਉਹ ਮੁੰਡੇ ਨੇ ਉਸ ਪੱਥਰ ਨੂੰ ਗੱਠੜੀ ਦੇ ਵਿੱਚ ਬੰਨ ਤਾ ਲਿਆ ਪਰ ਉਹਦੇ ਲਈ ਤੁਰਨਾ ਬਹੁਤ ਮੁਸ਼ਕਲ ਹੋ ਗਿਆ ਉਹਨੂੰ ਮਨ ਹੀ ਮਨ ਦੇ ਵਿੱਚ ਸੰਤ ਜੀ ਤੇ ਬਹੁਤ ਗੁੱਸਾ ਆਇਆ ਅਤੇ ਉਹਨੇ ਗੱਠੜੀ ਚਲਾ ਕੇ ਮਾਰੀ ਕਿ ਸੰਤ ਜੀ ਮੈਂ ਤਾਂ ਤੁਹਾਡੇ ਤੋਂ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਲੈਣ ਦੇ ਲਈ ਆਇਆ ਸੀ ਤੁਸੀਂ ਤਾਂ ਸਗੋਂ ਮੇਰਾ ਅੰਤ ਲੈ ਰਹੇ ਹੋ ਤੁਸੀਂ ਮੈਨੂੰ ਸਗੋਂ ਗੁੱਸਾ ਦਵਾ ਰਹੇ ਹੋ ਜੇ ਮੈਨੂੰ ਕੋਈ ਗੱਲ ਦੱਸਣੀ ਹੈ ਤਾਂ ਦੱਸੋ ਨਹੀਂ ਤੇ ਮੈਂ ਚੱਲਿਆ ਆ ਤੁਹਾਡੀ ਗੱਠੜੀ ਆ ਤੁਹਾਡੇ ਪੱਥਰ ਆਪੇ ਚੁੱਕ ਕੇ ਲੈ ਜਾਓ ਤਾਂ ਸੰਤ ਜੀ ਮੁਸਕਰਾ ਕੇ ਕਹਿਣ ਲੱਗੇ ਵੀ ਪੁੱਤਰ ਕੀ ਗੱਲ ਇਹ ਪੱਥਰ ਤੇਰੇ ਤੋਂ ਚੁੱਕੇ ਨਹੀਂ ਗਏ ਤੇ ਉਹ ਮੁੰਡਾ ਕਹਿਣ ਲੱਗਾ ਸੰਤ ਜੀ ਇਹ ਪੱਥਰ ਪਤਾ ਕਿੰਨੇ ਭਾਰੇ ਆ ਇਹ ਚੁੱਕ ਕੇ ਮੈਂ ਉੱਚੀ ਪਹਾੜੀ ਨਹੀਂ ਚੜ੍ਹ ਸਕਦਾ ਤਾਂ ਸੰਤ ਜੀ ਨੇ ਕਿਹਾ ਪੁੱਤਰ ਇਹੀ ਗੱਲ ਤੈਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ ਵੀ ਜੇਕਰ ਤੂੰ ਜ਼ਿੰਦਗੀ ਦੇ ਵਿੱਚ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ ਜੇ ਤੂੰ ਆਪਣੀ ਮਿੱਠੀ ਹੋਈ ਮੰਜ਼ਿਲ ਤੱਕ ਪਹੁੰਚਣਾ ਚਾਹੁੰਦਾ ਹੈ ਜੇ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਉੱਚੀ ਉਚਾਈ ਤੱਕ ਪਹੁੰਚਣਾ ਚਾਹੁੰਦਾ ਹੈ ਕਾਮਯਾਬੀ ਹਾਸਲ ਕਰਨਾ ਚਾਹੁੰਦਾ ਤਾਂ ਫਿਰ ਇਹ ਜੋ ਤੂੰ ਚਿੰਤਾਵਾਂ ਪਰੇਸ਼ਾਨੀਆਂ ਅਤੀਤ ਦਾ ਬੋਝ ਨਾਲ ਨਾਲ ਚੁੱਕੀ ਫਿਰਦਾ ਹੈ ਨਾ ਇਹ ਚੁੱਕ ਕੇ ਤੂੰ ਉਸ ਉੱਚੀ ਪਹਾੜੀ ਭਾਵ ਕਿ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਪਾਵੇਂਗਾ ਤੇਰੇ ਸਿਰ ਦੇ ਉੱਤੇ ਇਹ ਜੋ ਚਿੰਤਾਵਾਂ ਪਰੇਸ਼ਾਨੀਆਂ ਤੇਰੇ ਅਤੀਤ ਦੀਆਂ ਬੀਤੀਆਂ ਘਟਨਾਵਾਂ ਦਾ ਬੋਝ ਹੈ ਨਾ ਇਹ ਤੈਨੂੰ ਅੱਗੇ ਵਧਣ ਦੇ ਵਿੱਚ ਰੋਕ ਰਿਹਾ ਹੈ ਇਸ ਕਰਕੇ ਪੁੱਤਰ ਪਹਿਲਾਂ ਤੂੰ ਆਪਣੇ ਮਨ ਨੂੰ ਖਾਲੀ ਕਰ ਇਹ ਵਾਧੂ ਦੇ ਬੋਝ ਚਿੰਤਾਵਾਂ ਮਨ ਤੋਂ ਹਟਾ ਆਪਣੇ ਮਨ ਦੇ ਵਿੱਚ ਨਵੇਂ ਵਿਚਾਰ ਆਉਣ ਦੇ ਲਈ ਜਗ੍ਹਾ ਬਣਾ ਫਿਰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦਾ ਹੈ ਪੁੱਤਰ ਤੂੰ ਆਪ ਸੋਚ ਕਿ ਆ ਤਿੰਨ ਪੱਥਰਾਂ ਦਾ ਭਾਰ ਚੁੱਕ ਕੇ ਤੇਰੇ ਤੋਂ ਕੁਝ ਕਦਮ ਨਹੀਂ ਚੱਲਿਆ ਗਿਆ ਤੇ ਤੇਰੇ ਮਨ ਦੇ ਉੱਤੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਪੁਰਾਣੀਆਂ ਗੱਲਾਂ ਦਾ ਬੋਝ ਆ ਤਾਂ ਫਿਰ ਤੂੰ ਅੱਗੇ ਕਿੰਝ ਵੱਧ ਸਕਦਾ ਹੈ ਤੇ ਕਹਿੰਦੇ ਉਹ ਮਨੁੱਖ ਸਾਰੀ ਗੱਲ ਸਮਝ ਗਿਆ ਤਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਇਸ ਕਰਕੇ ਕੀਤੀ ਆ ਵੀ ਆਪਾਂ ਵੀ ਇਦਾਂ ਹੀ ਕਰਦੇ ਹਾਂ ਆਪਣੇ ਵੀ ਮਨ ਦੇ ਉੱਤੇ ਪਤਾ ਨਹੀਂ ਮਣਾ ਮਣਾਈ ਬੋਝ ਪਿਆ ਹੈ ਅੱਜ ਤੋਂ 10-15-20 ਸਾਲ ਪੁਰਾਣੀਆਂ ਗੱਲਾਂ ਸਾਨੂੰ ਯਾਦ ਹੋਣਗੀਆਂ ਕਿ ਫਲਾਣੇ ਬੰਦੇ ਨੇ ਫਲਾਣੇ ਵੇਲੇ ਸਾਨੂੰ ਆਹ ਗੱਲ ਕਹੀ ਸੀ ਕਈ ਵਾਰ ਉਸ ਗੱਲ ਨੂੰ ਮਨ ਦੇ ਵਿੱਚ ਇਸ ਕਰਕੇ ਰੱਖਿਆ ਜਾਂਦਾ ਵੀ ਸਮਾਂ ਆਉਣ ਤੇ ਅਸੀਂ ਵੀ ਬਦਲਾ ਲਵਾਂਗੇ ਕਈ ਵਾਰ ਕਈ ਬੰਦੇ ਉਹਨਾਂ ਗੱਲਾਂ ਨੂੰ ਸੋਚ ਸੋਚ ਕੇ ਦੁਖੀ ਹੁੰਦੇ ਰਹਿੰਦੇ ਆ ਵੀ ਇਹ ਫਲਾਣੇ ਮੇਰੇ ਪਿਆਰੇ ਨੇ ਮੈਨੂੰ ਇਹਦੇ ਤੇ ਇੰਨਾ ਮਾਣ ਸੀ ਇਹਨੇ ਮੇਰੇ ਨਾਲ ਆਹ ਵਿਹਾਰ ਕਿਉਂ ਕੀਤਾ ਆਹ ਗੱਲ ਮੈਨੂੰ ਕਿਉਂ ਕਹੀ ਸੋ ਕਿਸੇ ਨੇ ਭਾਵੇਂ ਸਾਡੇ ਨਾਲ ਕੋਈ ਮਾੜਾ ਕੀਤਾ ਹੈ ਮਾੜਾ ਕਿਹਾ ਹੈ ਜੇਕਰ ਉਹ ਬੋਝ ਚਿੰਤਾਵਾਂ ਨਾਲ ਲੈ ਕੇ ਚੱਲਾਂਗੇ ਨਾ ਤਾਂ ਅਸੀਂ ਆਪਣੇ ਅੱਜ ਨੂੰ ਆਉਣ ਵਾਲੇ ਕੱਲ੍ਹ ਨੂੰ ਗਵਾ ਬੈਠਾਂਗੇ ਸੋ ਅਤੀਤ ਬਾਰੇ ਸੋਚ ਸੋਚ ਕੇ ਦੁਖੀ ਪਰੇਸ਼ਾਨ ਨਹੀਂ ਹੋਣਾ ਆਪਣੇ ਅੱਜ ਅਤੇ ਆਉਣ ਵਾਲੇ ਕੱਲ੍ਹ ਬਾਰੇ ਸੋਚਣਾ ਹੈ ਆਪਣੇ ਅੱਜ ਨੂੰ ਬਿਹਤਰ ਬਣਾਈਏ ਆਉਣ ਵਾਲਾ ਕੱਲ੍ਹ ਆਪਣੇ ਆਪ ਬਿਹਤਰ ਬਣ ਜਾਵੇਗਾ
ਤਾਂ ਫਿਰ ਆਉਣ ਵਾਲੇ ਕੱਲ ਨੂੰ ਬਿਹਤਰ ਬਣਾਉਣ ਦੇ ਲਈ ਸ਼ੁਰੂਆਤ ਸਾਨੂੰ ਕੱਲ ਤੋਂ ਹੀ ਕਰਨੀ ਪੈਣੀ ਆ। ਆਪਣੇ ਹਰ ਇੱਕ ਦਿਨ, ਹਰ ਘੰਟੇ, ਹਰ ਮਿੰਟ, ਹਰ ਪਲ ਦਾ ਧਿਆਨ ਰੱਖਣਾ ਪੈਣਾ ਹੈ ਵੀ ਸਾਡੇ ਇੱਕ ਪਲ ਇੱਕ ਛਿੰਦ ਦੇ ਵਿੱਚ ਵੀ ਕੋਈ ਐਸੀ ਗੱਲ ਸਾਡੇ ਮਨ ਤੱਕ ਨਾ ਪਹੁੰਚੇ ਜਿਹਦੇ ਨਾਲ ਸਾਡੇ ਮਨ ਦੀ ਇਕਾਗਰਤਾ ਭੰਗ ਹੋ ਜਾਵੇ, ਕਿਉਂਕਿ ਖੇਡ ਸਾਰੀ ਸਾਡੇ ਮਨ ਦੀ ਆ। ਜੇ ਸਾਡਾ ਮਨ ਤੰਦਰੁਸਤ ਨਰੋਆ ਹੈ ਨਾ, ਸਾਡਾ ਮਨ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰਿਆ ਹੈ ਤਾਂ ਕੋਈ ਚਾਹ ਕੇ ਵੀ ਸਾਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ, ਸਾਡਾ ਕੋਈ ਮਾੜਾ ਨਹੀਂ ਕਰ ਸਕਦਾ, ਫਿਰ ਅਸੀਂ ਆਪਣੀ ਮਿੱਥੀ ਹੋਈ ਮੰਜ਼ਿਲ ਤੱਕ ਪਹੁੰਚ ਜਾਵਾਂਗੇ। ਪਰ ਜੇ ਸਾਡਾ ਮਨ ਕਮਜ਼ੋਰ ਆ ਤਾਂ ਫਿਰ ਸਾਡੇ ਕੋਲ ਜਿੰਨੀਆਂ ਮਰਜ਼ੀ ਤਾਕਤਾਂ ਹੋਣ, ਜਿੰਨਾ ਮਰਜ਼ੀ ਸਾਨੂੰ ਕੋਈ ਸਹਾਰਾ ਦੇ ਕੇ ਅੱਗੇ ਵਧਾਉਣ ਦੀ ਕੋਸ਼ਿਸ਼ ਕਰੇ, ਅਸੀਂ ਅੱਗੇ ਵੱਧ ਨਹੀਂ ਪਾਵਾਂਗੇ, ਕਿਉਂਕਿ ਮਨ ਕਮਜ਼ੋਰ ਆ। ਮਨ ਨੇ ਵਾਰ ਵਾਰ ਪਿੱਛੇ ਨੂੰ ਖਿੱਚ ਕੇ ਲੈ ਕੇ ਜਾਣਾ ਹੈ, ਤਾਂ ਆਪਾਂ ਆਪਣੇ ਮਨ ਨੂੰ ਮਜ਼ਬੂਤ ਬਣਾਉਣਾ ਹੈ ਅਤੇ ਮਨ ਨੂੰ ਮਜ਼ਬੂਤ ਬਣਾਉਣ ਦੀ ਸ਼ੁਰੂਆਤ ਸਵੇਰੇ ਸਵੇਰ ਤੋਂ ਕਰਨੀ ਆ, ਕਿਉਂਕਿ ਜੋ ਕੰਮ ਆਪਾਂ ਸਵੇਰੇ ਸਵੇਰ ਉੱਠਦਿਆਂ ਸਾਰ ਕਰ ਲੈਂਦੇ ਹਾਂ ਨਾ, ਉਹਦਾ ਸਾਰਾ ਪ੍ਰਭਾਵ ਪੂਰੇ ਦਿਨ ਦੇ ਵਿੱਚ ਰਹਿੰਦਾ ਹੈ। ਤਾਂ ਆਪਾਂ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨੂੰ ਪੋਜ਼ਿਟਿਵ ਵਿਚਾਰਾਂ ਦੇ ਨਾਲ, ਪੋਜ਼ਿਟਿਵ ਗੱਲਾਂ ਦੇ ਨਾਲ ਭਰਨਾ ਹੈ, ਤਾਂ ਜੋ ਸਾਡਾ ਮਨ ਸਾਰਾ ਦਿਨ ਮਜ਼ਬੂਤ ਨਰੋਆ ਰਹਿ ਸਕੇ, ਸਾਡੇ ਲਈ ਸਹੀ ਫੈਸਲੇ ਕਰੇ। ਤਾਂ ਆਪਣੇ ਮਨ ਨੂੰ ਨੈਗੇਟਿਵ ਵਿਚਾਰਾਂ ਤੋਂ ਦੂਰ ਰੱਖਣਾ ਹੈ। ਸਵੇਰੇ ਉੱਠਦਿਆਂ ਸਾਰ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਤਾਂ ਫਿਰ ਸਾਨੂੰ ਪਤਾ ਲੱਗਦਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਹ ਚੀਜ਼ਾਂ ਦਿੱਤੀਆਂ ਨੇ ਜਿਹਨਾਂ ਦੇ ਲਈ ਕਈ ਲੋਕ ਅੱਜ ਵੀ ਤਰਸ ਰਹੇ ਨੇ, ਸੰਘਰਸ਼ ਕਰ ਰਹੇ ਨੇ, ਪਰ ਸਤਿਗੁਰੂ ਸੱਚੇ ਪਾਤਸ਼ਾਹ ਉਹ ਦਾਤਾਂ ਸਾਨੂੰ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਦਿੱਤੀਆਂ ਨੇ। ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਸਾਡਾ ਮਨ ਸਬਰ ਦੇ ਵਿੱਚ, ਸੰਤੋਖ ਦੇ ਵਿੱਚ ਆਉਂਦਾ ਹੈ। ਸਾਡੇ ਮਨ ਨੂੰ ਪਤਾ ਲੱਗਦਾ ਵੀ ਮੈਂ ਕਿੰਨਾ ਧਨਵਾਨ ਆ, ਮੇਰੇ ਕੋਲ ਬਹੁਤ ਕੁਝ ਆ। ਆਪਣੇ ਮਨ ਨੂੰ ਪੈਸੇ ਕਰਕੇ ਖੁਸ਼ ਰੱਖਣ ਦੀ ਆਦਤ ਨਹੀਂ ਪਾਉਣੀ, ਕਿਉਂਕਿ ਸਾਡੇ ਵਿੱਚੋਂ ਬਹੁਤਿਆਂ ਨੂੰ ਲੱਗਦਾ ਵੀ ਜੇਕਰ ਸਾਡੇ ਕੋਲ ਪੈਸਾ ਹੈ ਤਾਂ ਹੀ ਅਸੀਂ ਖੁਸ਼ ਰਹਿ ਸਕਦੇ ਹਾਂ। ਆਪਣੇ ਮਨ ਨੂੰ ਇਹ ਸਮਝਾਉਣਾ ਕਿ ਪੈਸੇ ਤੋਂ ਬਿਨਾਂ ਵੀ ਖੁਸ਼ ਰਿਹਾ ਜਾ ਸਕਦਾ ਹੈ। ਮੰਨਦੇ ਹਾਂ ਕਿ ਪੈਸਾ ਸਾਡੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਦਾ ਹੈ, ਪੈਸੇ ਤੋਂ ਬਿਨਾਂ ਵੀ ਜ਼ਿੰਦਗੀ ਸਹੀ ਤਰੀਕੇ ਦੇ ਨਾਲ ਨਹੀਂ ਚੱਲ ਸਕਦੀ। ਪਰ ਜੇ ਆਪਾਂ ਆਖੀਏ ਵੀ ਸਿਰਫ ਪੈਸੇ ਦੇ ਨਾਲ ਅਸੀਂ ਖੁਸ਼ ਰਹਾਂਗੇ, ਇਹ ਵੀ ਗੱਲ ਠੀਕ ਨਹੀਂ ਆ। ਸਾਡੇ ਮਨ ਦੇ ਵਿੱਚ ਜਿੰਨਾ ਹੀ ਸਬਰ ਸੰਤੋਖ ਹੋਵੇਗਾ ਨਾ, ਓਨਾ ਹੀ ਅਸੀਂ ਸੁਖੀ ਵਸਾਂਗੇ। ਤਾਂ ਆਪਣੇ ਮਨ ਨੂੰ ਸਵੇਰੇ ਸਵੇਰੇ ਪੋਜ਼ਿਟਿਵ ਗੱਲਾਂ ਦੇ ਨਾਲ ਭਰਨਾ ਹੈ। ਆਪਣੇ ਮਨ ਨੂੰ ਕਦੇ ਵੀ ਕਮਜ਼ੋਰ ਮੈਸੇਜ ਨਹੀਂ ਦੇਣੇ। ਜੋ ਪਿਛਲੇ ਦਿਨ ਦੇ ਵਿੱਚ ਹੋ ਗਿਆ ਸੀ ਨਾ, ਉਹਨੂੰ ਰਾਤ ਨੂੰ ਹੀ ਭੁੱਲ ਕੇ ਸੌਣਾ ਹੈ, ਆਪਣੇ ਮਨ ਤੋਂ ਹਟਾ ਕੇ ਸੌਣਾ ਹੈ, ਅਤੇ ਸਵੇਰੇ ਸਵੇਰ ਤਾਂ ਆਪਣੇ ਮਨ ਦੇ ਉੱਤੇ ਬਿਲਕੁਲ ਨਹੀਂ ਆਉਣ ਦੇਣਾ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਫਿਰ ਬੈਠਿਆਂ ਬੈਠਿਆਂ ਹੀ ਆਪਣੇ ਆਪ ਨੂੰ ਕਹਿਣਾ ਕਿ ਮਨਾ ਤੂੰ ਬਹੁਤ ਤਾਕਤਵਰ ਆ, ਤੂੰ ਬਹੁਤ ਖੁਸ਼ ਆ, ਤੇਰੇ ਸਿਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਆ। ਜੋ ਵੀ ਤੁਹਾਡਾ ਸੁਪਨਾ ਹੈ, ਜੋ ਵੀ ਤੁਹਾਡੀ ਮੰਜ਼ਿਲ ਆ ਨਾ, ਉਹਦੇ ਬਾਰੇ ਸੋਚਣਾ ਹੈ, ਉਹਨੂੰ ਯਾਦ ਕਰਨਾ ਹੈ ਅਤੇ ਉਹਨੂੰ ਪ੍ਰਾਪਤ ਕਰਨ ਦੇ ਯਤਨ ਕਰਨੇ ਨੇ। ਜੋ ਵੀ ਮੰਜ਼ਿਲ, ਜੋ ਵੀ ਟੀਚਾ ਹੈ, ਭਾਵੇਂ ਤੁਸੀਂ ਪੈਸਾ ਪ੍ਰਾਪਤ ਕਰਨਾ ਚਾਹੁੰਦੇ ਆ, ਕਿਸੇ ਰਿਸ਼ਤੇ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਆ, ਜੋ ਵੀ ਉਹਦੇ ਲਈ ਪੱਕਾ ਇਰਾਦਾ ਬਣਾਉਣਾ ਕਿ ਮੈਂ ਇਸ ਚੀਜ਼ ਨੂੰ ਹਾਸਲ ਕਰਨਾ ਹੈ, ਅਤੇ ਕਰਨਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਆਸ਼ੀਰਵਾਦ ਦੇ ਨਾਲ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਜੇਕਰ ਇਹ ਚੀਜ਼ ਮੇਰੇ ਲਈ ਠੀਕ ਆ, ਸਹੀ ਆ, ਤਾਂ ਹੀ ਮੇਰਾ ਮਨ ਇਸ ਚੀਜ਼ ਵੱਲ ਵਧੇ। ਜੇ ਇਹ ਚੀਜ਼ ਮੇਰੇ ਲਈ ਠੀਕ ਨਹੀਂ ਆ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਕੇ ਮੇਰਾ ਮਨ ਇਸ ਚੀਜ਼ ਤੋਂ ਮੁੜ ਪਵੇ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ, ਆਪਣੇ ਮਨ ਨੂੰ ਕਹਿਣਾ ਕਿ ਮਨਾ ਤੂੰ ਸਭ ਕੁਝ ਕਰ ਸਕਦਾ ਹੈ, ਤੇਰੇ ਲਈ ਕੁਝ ਵੀ ਕਰਨਾ ਅਸੰਭਵ ਨਹੀਂ ਆ, ਤੂੰ ਸਭ ਕੁਝ ਕਰ ਸਕਦਾ ਹੈ, ਤੂੰ ਇੱਕ ਖੁਸ਼ ਆਤਮਾ ਹੈ, ਤੂੰ ਤਾਕਤਵਰ ਆ, ਤੂੰ ਨਿਮਰਤਾ, ਤੂੰ ਸਹਿਣਸ਼ੀਲਤਾ ਦੇ ਨਾਲ ਭਰਿਆ ਹੋਇਆ ਹੈ, ਕੋਈ ਵੀ ਤੇਰਾ ਫਾਇਦਾ ਨਹੀਂ ਚੁੱਕ ਸਕਦਾ, ਕੋਈ ਵੀ ਤੇਰਾ ਮਾੜਾ ਨਹੀਂ ਕਰ ਸਕਦਾ, ਕਿਉਂਕਿ ਤੇਰੇ ਸਿਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਆ। ਇੱਦਾਂ ਨਾ ਪੋਜ਼ਿਟਿਵ ਗੱਲਾਂ ਦੇ ਨਾਲ ਆਪਣੇ ਮਨ ਨੂੰ ਭਰਨਾ ਹੈ। ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡਾ ਮਨ ਕਦੇ ਵੀ ਗਲਤ ਰਾਹ ਵੱਲ ਨਹੀਂ ਜਾਵੇਗਾ, ਸਾਡਾ ਮਨ ਸਹੀ ਮੰਜ਼ਿਲ ਵੱਲ ਤੁਰਿਆ ਜਾਵੇਗਾ, ਰਸਤੇ ਦੀਆਂ ਰੁਕਾਵਟਾਂ ਪਰੇਸ਼ਾਨੀਆਂ ਨੂੰ ਦੇਖ ਕੇ ਦੁਖੀ ਨਹੀਂ ਹੋਵੇਗਾ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵੱਧ ਘੱਟ ਬੋਲ ਦਿੱਤੀ ਹੋਵੇ, ਕੁਝ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ, ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।